ਪਰ ਤੁਸੀਂ ਭੈਣ ਚੋਦੀ ਹੋ ਉਰੇ ਮਾਂ ਚੜਾਉਣ ਆਈਆਂ, ਤੁਸੀਂ ਭੈਣ ਦੀ ਲੜੀਓ, ਪੁੱਤੀ ਹੋ ਕਮੀਨੀ ਹੋ, ਤੁਹਾਡੀ ਮਾਂ ਪੀ ਲੈਣ ਸਾਲੀਆਂ ਦੀ ਭੈਣ ਦੀ ਲੜੀ ਉਰੇ ਖੁੱਦਾ ਪੜਵਾ ਕੇ ਆ ਜਾਂਦੀਆਂ ਨੇ ਬੂਥੇ ਚੱਕ ਕੇ। ਉਹ ਭੈਣ ਚੋਦੀ ਹੋ ਪਾਕਿਸਤਾਨ ਦੀ ਗਾਂਢ ਪੱਟੀ ਪਈ ਆ, ਗਾਂਢ ਭੈਣ ਦੀ ਲੰਘ ਕੇ ਪਈ ਆ ਪਾਕਿਸਤਾਨ ਦੀ, ਅੱਲੇ ਗੁੱਲੇ ਕਰਕੇ ਪਾਕਿਸਤਾਨ ਦੀ ਗਾਂਢ ਚ ਲੁੱਲੇ ਬਣਾਏ ਬੈਠੇ ਆ। ਤੇ ਤੁਸੀਂ ਭੈਣ ਚੋਦੀਆਂ ਪਾਕਿਸਤਾਨ ਦੀ ਕੁੜੀਆਂ, ਭੈਣ ਚੋਦੀਆਂ ਫ੍ਰੀ ਚ ਫੁੱਦੀ ਦੇਈ ਜਾਂਦੀ ਏੜੀ ਵਾਲਿਆਂ ਨੂੰ। ਉਹ ਪੈਸੇ ਲਿਆ ਕਰੋ ਸਾਲੀਓ, ਲਾਲ ਮਰਜ ਚ ਗਾਜਰ ਸ਼ੀਰਨ ਦੇ ਘੱਟ ਪੁੰਡ ਪੜਵਾਈ ਆ, ਜਿਹੜੀ ਤੁਸੀਂ ਹੁਣ ਪੜਵਾਉਣੀ ਆ ਭੈਣ ਚੋਦੀਓ। ਪਾਕਿਸਤਾਨ ਦਾ ਜੂਤ ਆਪਣੀ ਭੈਣਾਂ ਦੇ ਫੁੱਦਿਆਂ ਚ ਬੜਾ ਬੈਠਾ, ਪਾਕਿਸਤਾਨ ਦਾ ਜੂਤ ਤਾਂ ਸੋਚਦਾ ਨੀ ਉਹਨਾਂ ਦੀ ਭੈਣਾਂ ਦੇ ਫੁੱਦਿਆਂ ਚ ਮੱਕਾ ਮਦੀਨਾ, ਉੱਥੇ ਹੀ ਉਹ ਅੱਲਾ ਨੂੰ ਭਾਲਦਾ ਨਹੀਂ ਨੂੰ ਭਾਲਦਾ, ਏਦਾਂ ਥੋੜੀ ਕੰਮ ਚੱਲਦਾ ਹੁੰਦਾ ਭੈਣ ਚੋਦੀਓ। ਗਾਂਢ ਜਿਹੜੀ ਪੱਟੀ ਹੈ ਨਾ ਪਾਕਿਸਤਾਨ ਦੀ, ਜਰਦਾਰੀ ਜਿਹਦੀ ਮਾਂ ਵੀ ਅਟਲ ਮੇਰੀ ਵਾਜਪੇਈ ਨੇ ਮਾਰੀ, ਇਹਨੇ ਤਾਂ ਆਪਣੀ ਭੈਣ ਦਾ ਫੁੱਦਾ ਬਿੰਜਰ ਭੁੱਟੋ ਦਾ ਘੋਸੜਾ, ਇਹਨੇ ਭੈਣ ਚੋਦ ਨੇ ਬੇਜਪਾ ਗੱਲੇ ਨੇ, ਭੈਣ ਤੇ ਲਾਉਣੇ ਨੇ, ਇਹਨੇ ਮੇਰੀ ਭੈਣ ਦੇ ਪੁੱਤ ਦੇ ਕਿੰਨੇ ਜ਼ੁਲਮ ਕਰਾਏ, ਤੁਹਾਨੂੰ ਪਤਾ ਸਾਲੀਓ, ਲਾਉਂਦੀਓ ਭੈਣ ਚੋਦੀਓ। ਮੇਰੇ ਇੱਕ ਇੱਕ ਲੰਘ ਗਿਆ, ਮੇਰੀ ਭੈਣ ਦੇ ਪੁੱਤ ਦੇ ਇੱਕ ਇੱਕ ਲੰਘ, ਇਹਨੂੰ ਹਜੇ ਤੱਕ ਯਾਦ ਆ, ਭੁੱਲਦਾ ਨੀ ਮੈਨੂੰ, ਜਦੋਂ ਇੰਡੀਅਨ ਆਰਮੀ ਦੇ ਬੰਦੇ ਮੇਰੀ ਭੈਣ ਚੋਦੇ ਸੀ, ਮੇਰੀ ਕੁੜੀ ਚੋਦੇ ਸੀ, ਮੈਂ ਭੈਣ ਦੇ ਉੱਥੇ ਕੱਠੇ ਜਾਂਦਾ ਹੁੰਦਾ ਸੀ, ਕੱਠੇ ਮੈਂ ਦੇਖਦਾ ਸੀ ਮੇਰੀ ਭੈਣ ਦੇ ਪੁੱਤ ਕਿੰਨੇ ਏਰੀਆ ਦੇ ਲੰਘ ਜਾਂਦੇ ਆ, ਤੇ ਮੈਂ ਸੋਚਦਾ ਸੀ ਵੀ ਪੈਸੇ ਮਿਲਣਗੇ ਬਾਅਦ ਚ, ਬਾਅਦ ਚ ਮਿਲਿਆ ਮੈਨੂੰ ਬਾਬੇ ਦਾ ਭੈਣ ਚੋਦੀਓ, ਮੇਰੀ ਬੁੜ ਚਗਲੇ ਨੇ ਲੱਤ ਮਾਰ ਕੇ ਤੋੜਤਾ ਮੈਨੂੰ, ਕਹਿੰਦੇ ਜਾਂ ਭੱਜਾ ਭੈਣ ਦੇ ਲੌੜਿਆ, ਮੇਰੀ ਭੈਣ ਦੇ ਪੁੱਤ ਦੇ ਲੰਘ ਪਾਇਆ, ਕਹਿੰਦੇ ਉਹ ਵੀ ਫ੍ਰੀ ਚ ਪਾਇਆ, ਭੈਣ ਚੋਦਾ ਸਗੋਂ ਤੂੰ ਸਾਨੂੰ ਕਹਿੰਦੇ ਪੈਸੇ ਦੇ, ਏਦਾਂ ਦਾ ਹਾਲ ਆ ਮੁਸਲਮਾਨਾਂ ਦਾ, ਤੇ ਤੁਸੀਂ ਉਰੇ ਗਾਂਢ ਬੁੜਾਉਂਦੀਆਂ ਮਾਂ ਦੀ ਲੋੜੀਆਂ, ਭੈਣ ਚੋਦੀਆਂ ਮੁੱਠੇ ਚੱਕਿਆ ਜਾਂਦੀਆਂ, ਭੈਣ ਦੀ ਲੋੜੀਓ ਸੁੱਧੀਆਂ ਪੜਵਾ ਕੇ ਪੈਸੇ ਤਾਂ ਲੈ ਲਓ, ਭੈਣ ਚੋਦੀਓ ਕੁੱਤੀਓ। ਹੁਣ ਸਾਲਾ ਉਹ ਬਾਮਾ ਭੈਣ ਦਾ ਲੋੜਾ ਬਾਮਾ ਮੈਨੂੰ ਕਹਿੰਦਾ, ਕਹਿ ਸਮੀਤ ਤੂੰ ਆਪਣੀ ਗਾਂਢ ਚ ਡੰਡਾ ਲਿਆ ਕਰ, ਮੈਂ ਕਿਹਾ ਡੰਡਾ ਲੈਣ ਦੀ ਕਿਹੜਾ, ਭੈਣ ਚੋੜੀ ਵਾਲੇ ਮੇਰੀ ਗਾਂਢ ਚ ਲੰਘ ਤਾਂ ਦਈ ਧੱਕੀ ਜਾਂਦੇ ਆ, ਏਦਾਂ ਦਾ ਹਾਲ ਆ ਪਾਕਿਸਤਾਨ ਦੀ ਗਾਂਢ ਵੱਟੀ ਪਈ ਆ, ਤੇ ਤੁਸੀਂ ਭੈਣ ਚੋਦੀ ਉਰੇ ਬੈਠੀਆਂ ਮਾਂ ਦੀ ਲੋੜੀਆਂ, ਉਹ ਹੱਲੇ ਗੁੱਲੇ ਕਰਕੇ ਪਾਕਿਸਤਾਨ ਦੀ ਗਾਂਢ ਚ ਕਿੰਨੇ ਲੁੱਲੇ ਬਣਨੇ, ਮੈਨੂੰ ਦੱਸੋ ਭੈਣ ਚੋਦੀਓ, ਕਿਉਂ ਪਾਕਿਸਤਾਨ ਦੀ ਮਾਂ ਚੋਦੀ ਆ, ਕਿਉਂ ਭੈਣ ਦੀ ਲੋੜੀਓ, ਪਾਕਿਸਤਾਨ ਦੀ ਗਾਂਢ ਪੱਟੀ ਪਈ ਆ। ਕਰਾਚੀ ਦੇ ਵਿੱਚ ਅਲਤਾਫ ਹੁਸੈਨ ਨੇ ਦੰਗੇ ਕਰਾ ਤੇ, ਇੰਗਲੈਂਡ ਦੇ ਬੈਠੇ ਬੈਠੇ ਨੇ ਉਹਨੇ ਇੰਡੀਅਨ ਆਰਮੀ ਦੇ